हाँ जी की हाल चाल है सारिਆਂ ਦਾ ठीक ठाक। मैं लैके आया तुहाडे लिए एक होर नवीं व्लॉग ट्रैकिंग व्लॉग। अज ट्रिप फिर उही आ DHL का। DHL च जा रहे हैं जबल वाली कोट के अंदर। गेट नंबर 5 ते आ इस टाइम मैं बस अद्धे घंटे तक आप पहुँच जाना DHL च। 20 मिनट अद्धा घंटा इन्ने टाइम तक पहुँच जाना उत्थे। बाकी बहुत मेहरबानी वीर जी तुहाडी सपोर्ट लई। अज का ट्रिप है अपना जद्दे का। दमाम तो जद्दे जाना, पहले दमाम जावांगा फिर जद्दे जाना क्योंकि दमाम क्लीयर होंदी गड्डी है। DHL च पहुँच चले होने बस। दसते आ बाद चो कितों लोड करते आ, कहते आ भी कितने जाना, किसी और अगे कंपनी जाना पैंदा वा भी लोड करने वास्ते। ते एयरवे बिल दी स्टिकर दे देंगे सानू, जितों लोड होंदा वा उत्थे जाके उन्होंने दे दीदा कंपनी च। फिर पायलट के उत्ते एयरवे बिल के स्टिकर ला के ते लोड कर देंगे सानू। उस तो बाद फिर इत्थे आना DHL च अपना पेपर लैन वास्ते। उस तो बाद पेपर तो लैन तो बाद फिर कस्टम च जाना। फिर 3 नंबर गेट ते कस्टम कराउन जाना वा। फिर बार्डर नूं तैयारी अपनी बस वेट करन दिया। DHL च भी पहुँच चले। तो मैं कल वापस आ गया सीगा, वीडियो बना नहीं सकिया, टाइम नहीं मिला, शराब दी ही इस करके वीडियो रिकॉर्डिंग नहीं की फिर मैं। लो जी DHL च आ गए। ये सारा कुछ बन गया कि है कोई
ਲਾਗੇ ਬੰਨੇ ਰਹਿ ਗਿਆ ਵਾ ਬਾਰਡਰ। ਹੁਣੇ ਤੁਰਿਆ ਵਾ 400 ਕਿਲੋਮੀਟਰ ਪਿਆ ਵਾ ਇਹ ਬਾਰਡਰ। ਤੇ 7 ਘੰਟਿਆਂ ਤੱਕ 8 ਘੰਟਿਆਂ ਤੱਕ ਪਹੁੰਚ ਜਾਣਾ। ਕੀ ਕਿਸੇ ਦਾ ਅੱਗੇ ਗੱਡੀਆਂ ਹੌਲੀ ਵੀ ਚੱਲਦੀਆਂ ਵਾ, ਤੇ ਓਵਰਟੇਕ ਇੱਥੇ ਕਰ ਨਹੀਂ ਸਕਦੇ। ਓਵਰਟੇਕ ਪੈਣ ਆ ਟਰੱਕ ਨੂੰ। ਇੱਕੋ ਟਰੈਕ ਦਾ ਪਤਾ ਵੀ ਜਿੱਧਰ ਇੱਕ ਟਰੈਕ ਉਸੇ ਟਰੈਕ 'ਚ ਰਹਿਣਾ। ਅੱਗੇ 60 ਦੀ ਸਪੀਡ 'ਤੇ ਜਾਣ ਡਿਆ, ਕੋਈ 70 ਦੀ ਸਪੀਡ 'ਤੇ ਜਾਣਾ ਡਿਆ ਵਾ। ਉਹਦੇ ਪਿੱਛੇ ਪਿੱਛੇ ਰਹਿਣਾ ਪੈਣਾ ਗੈਪ ਰੱਖ ਕੇ। ਜੇ ਗੈਪ ਵੀ ਨਾ ਰੱਖਿਆ ਤਾਂ ਫਿਰ ਪੁਲਿਸ ਵਾਲਾ ਫਾਈਨ ਦਿੰਦਾ ਵਾ। ਬਾਕੀ ਸੇਫਟੀ ਕਿਤੇ ਵੀ ਰੱਖੋ। ਜੇ ਆਪਾਂ ਗੈਪ ਨਹੀਂ ਰੱਖਦੇ ਤੇ ਗੱਡੀ ਜਿਹਦੇ ਵਿੱਚ ਜੋੜ ਕੇ ਰੱਖਦੇ ਆ, ਐਮਰਜੈਂਸੀ ਕਿਤੇ ਅੱਗੇ ਬ੍ਰੇਕ ਪੈ ਜਾਂਦੀ ਫਿਰ ਗੱਡੀ ਕੰਟਰੋਲ ਨਹੀਂ ਹੁੰਦੀ ਤੁਹਾਡੀ। ਇਸ ਕਰਕੇ ਗੈਪ ਰੱਖ ਘੱਟ ਤੋਂ ਘੱਟ 100 ਮੀਟਰ ਦਾ ਗੈਪ ਰੱਖਦਾ ਵਾ ਤੁਹਾਡਾ ਤੇ ਅੱਗੇ ਦਾ। ਆਪਣੇ ਵੀਰ ਭਰਾ ਪੁੱਛਦੇ ਸੀ ਕਿ ਸੈਲਰੀ ਤੇ ਵੀਡੀਓ ਬਣਾਓ। ਸੈਲਰੀ ਦਾ ਇੱਦਾਂ ਹਿਸਾਬ ਦਾ ਵਿੱਚ ਹੀ ਕਿ 1500 ਬੇਸਿਕ ਆ ਸਾਡੇ। ਕਈ ਕੰਪਨੀ 'ਚ ਵੱਧ ਵੀ ਹੁੰਦੀ ਆ, ਕਈ ਕਿ ਜਿਹੜੇ ਓਨਰ ਹੁੰਦੇ ਨੇ ਕੋਈ ਗੋਰੇ ਵੀ ਹੁੰਦੇ ਨੇ, ਕਈਆਂ ਦੇ ਦੂਜੇ ਵੀ ਆਪੋ ਆਪਣੇ ਹਿਸਾਬ ਕਿਤਾਬ ਹੁੰਦੇ ਆ। ਅਲਾਊਂਸ ਵਗੈਰਾ ਨਾਲ ਜੋੜ ਵਗੈਰਾ ਕਰਕੇ ਸੈਲਰੀ ਜ਼ਿਆਦਾ ਦਿੰਦੇ ਨੇ। ਕਈ ਬੇਸਿਕ ਸੈਲਰੀ ਹੁੰਦੀ ਆ ਵੀ ਫਿਕਸ ਹੁੰਦੀ ਵੀ 1500 ਬੇਸਿਕ ਦੇਣੀ ਆ, ਬਾਕੀ ਟ੍ਰਿਪ ਸਿਸਟਮ ਦੇਣਾ ਵਾ। ਹਿਸਾਬ ਤਾਂ ਕਈ ਵਾਰ 2800 ਸੈਲਰੀ ਆ ਜਾਂਦੀ, ਕਈ ਵਾਰ 3000 ਸੈਲਰੀ, ਕਈ ਵਾਰ 3000 ਤੋਂ ਵੱਧ ਵੀ ਆ ਜਾਂਦੀ ਆ। ਟ੍ਰਿਪ ਦੇ ਹਿਸਾਬ ਕਿਤਾਬ ਨਾਲ ਹੀ ਆ, ਜਿੰਨੇ ਟ੍ਰਿਪ ਵੱਧ ਲੱਗ ਜਾਣ ਉਨਾ ਹੀ ਫਾਇਦਾ ਵਾ। ਬਾਕੀ ਦਾ ਜੋ ਵਾਟਰ ਦਾ ਖਰਚਾ ਵਾ ਉਹ ਸਾਰਾ ਕੰਪਨੀ ਦਾ ਹੁੰਦਾ ਵਾ। ਡੀਜ਼ਲ ਵਾਟਰ ਖਰਚੇ ਜੋ ਮਤਲਬ ਕਿ ਆਪਣੀਆਂ ਵੀਜ਼ਾ ਵਗੈਰਾ ਲੱਗਦਾ ਕਿ ਸਾਊਦੀ ਦਾ, ਉਹ ਸਾਰਾ ਕੰਪਨੀ ਦਾ ਖਰਚਾ ਆ। ਹਾਂਜੀ ਹੁਣੇ ਚੈੱਕ ਪੁਆਇੰਟ ਕ੍ਰਾਸ ਕੀਤੀ ਆ ਬਸ। ਹੁਣ ਬਲਕਿ ਹੁਣ ਸਿੱਧਾ ਬਾਰਡਰ ਤੇ ਹੀ ਜਾ ਕੇ ਰੁਕਣਾ ਵਾ। ਰਸਤੇ 'ਚ ਇੱਕ ਵਾਰੀ ਬ੍ਰੇਕ ਲੈਣੀ ਆ, ਬਲਕਿ 1-2 ਵਾਰੀ। ਥੋੜਾ ਬਹੁਤ ਸਮਾਨ ਲੈਣਾ ਵਾ ਤੇ ਉਹ ਲੈ ਕੇ ਦੇ ਕੇ ਨਿਕਲ ਜਾਣਾ। ਬਸ ਇਹ ਜਾ ਕੇ ਵੇਖਦੇ ਆ ਬਾਰਡਰ ਦਾ ਕੀ ਮਾਹੌਲ ਚੱਲਿਆ। ਬਾਰਡਰ ਦੇ ਇੰਸਪੈਕਸ਼ਨ ਕਰਾਉਣੀ ਆ, ਜਿਹੜੀਆਂ ਸੀਲਾਂ ਲੱਗੀਆਂ ਕਸਟਮ 'ਚੋਂ ਉਹਨਾਂ ਦੀਆਂ ਇੰਸਪੈਕਸ਼ਨ ਹੁੰਦੀ ਆ ਉੱਥੇ ਬਾਰਡਰ 'ਤੇ, ਸਿੱਧੇ ਬਾਰਡਰ 'ਤੇ। ਸੀਲਾਂ ਦੇ ਨੰਬਰ ਵੇਖ ਕੇ ਤੇ ਬਿਆਨ ਹੁੰਦਾ ਵਾ ਜਿਹੜਾ ਮੁਰਗੀ ਜਿਹੜੀ ਮੈਨੀਫੈਸਟ ਮਿਲਦੀ ਆ, ਉਹ 'ਤੇ ਸਟੈਂਪ ਲੱਗਦੀ ਆ। ਉਸ ਤੋਂ ਬਾਅਦ ਸਾਨੂੰ ਗੇਟ ਪਾਸ ਮਿਲਦਾ, ਫਿਰ ਅਸੀਂ ਅੱਗੇ ਬਾਰਡਰ ਐਗਜ਼ਿਟ ਕਰਦੇ ਹਾਂ। ਹਾਂਜੀ ਰਾਤੀ ਬਾਰਡਰ ਨਿਕਲਿਆ ਸੀਗਾ ਸਬਜ਼ੀ ਵਾਲਾ, ਹੁਣ ਜਾ ਰਿਹਾ ਦਮਾਮ ਏਅਰਪੋਰਟ ਨੂੰ।